ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡੇ ਨਾਲ ਨਮਕੀਨ ਬਿਸਕੁਟਸ ਦੀ ਰੈਸਪੀ ਸ਼ੇਅਰ ਕਰਦੀ ਹਾਂ। ਪੌਣੀ ਕੌਲੀ ਮੈਦਾ, ਚੌਥਾ ਹਿੱਸਾ ਘਿਓ, 1 ਚਮਚਾ ਜੀਰਾ ਅਤੇ ਅਜਵਾਇਣ, ਸੇਮ ਅਮਾਊਂਟ ਹੈ ਨਾ। ਲੂਣ ਜਿੰਨਾ ਤੁਸੀਂ ਖਾਂਦੇ ਹੈ ਨਾ। ਘਿਓ ਅਤੇ ਮੈਦਾ ਥੋੜ੍ਹਾ ਜਿਹਾ ਬਚਾ ਕੇ ਰੱਖ ਲੈਣਾ ਬਾਅਦ ਵਿੱਚ ਵਰਤਣ ਵਾਸਤੇ। ਆਟੇ ਨੂੰ ਅਜਵਾਇਣ ਅਤੇ ਲੂਣ ਘਿਓ ਵਿੱਚ ਮਿਲਾ ਕੇ ਗੁੰਨ ਲਓ ਲੋੜ ਅਨੁਸਾਰ ਪਾਣੀ ਨਾਲ ਹੈ ਨਾ। ਬਾਅਦ ਵਿੱਚ ਰੋਟੀ ਵੇਲ ਕੇ ਬਾਕੀ ਦਾ ਬਚਿਆ ਘਿਓ ਚੋਪੜ ਕੇ ਰੋਟੀ ਇਕੱਠੀ ਜਿਹੀ ਕਰਕੇ ਨਾ 15-20 ਮਿੰਟ ਵਾਸਤੇ ਫਰਿੱਜ ਵਿੱਚ ਰੱਖ ਦੇਣੀ। ਬਾਅਦ ਵਿੱਚ ਆਟਾ ਗੁੰਨ ਕੇ ਲੋੜ ਅਨੁਸਾਰ ਪਾਣੀ ਜਾਂ ਮੈਦਾ ਹੋਰ ਮਿਲਾ ਲੈਣਾ ਹੈ ਨਾ। ਬਾਅਦ ਵਿੱਚ ਪਲੇਟ ਲਾ ਕੇ ਰੋਟੀ ਵੇਲ ਕੇ ਦੇ ਕੇ ਹੈ ਨਾ 15 ਮਿੰਟ ਨੰਬਰ 6 ਉੱਤੇ। ਇਸ ਤੋਂ ਬਾਅਦ 20 ਮਿੰਟ ਹੋਰ 4 ਨੰਬਰ ਉੱਤੇ ਲਾ ਕੇ ਨਾ ਬੇਕ ਕਰ ਲੈਣਾ ਓਵਨ ਵਿੱਚ ਜਾਂ ਭੱਠੀ ਵਿੱਚ। ਆਪਣੀ ਫੀਡਬੈਕ ਦੇਣਾ ਜੀ। ਆਪ ਦਾ ਧੰਨਵਾਦ ਸਪੋਰਟ ਕਰਨ ਲਈ। ਮੈਂ ਤਾਂ ਬਿਸਕੁਟ ਕਟਰ ਗਲਤ ਹੀ ਖਰੀਦ ਰਿਹਾ ਹੈ ਨਾ, ਹੈਲੋਵੀਨ ਵਾਲੇ। ਮੈਨੂੰ ਬਹੁਤੀ ਜਾਣਕਾਰੀ ਨਹੀਂ ਸੀ, ਸੋਸ਼ਲ ਮੀਡੀਆ ਦੀ ਪੋਸਟ ਵਾਸਤੇ ਖਰੀਦੇ ਸਨ। ਜਲਦੀ ਮਿਲਦੇ ਹਾਂ ਜੀ ਹੋਰ ਵੀਡੀਓ ਵਿੱਚ। ਤਦ ਤੱਕ ਆਪਣਾ ਖਿਆਲ ਰੱਖਣਾ। ਲਾਈਕ ਸ਼ੇਅਰ ਕਮੈਂਟ ਕਰ ਦੇਣਾ ਜੇਕਰ ਵੀਡੀਓ ਪਸੰਦ ਆਈ ਤਾਂ ਹੈ ਨਾ। ਓਕੇ ਜੀ, ਬਾਏ ਬਾਏ।